ਵੈਲਕਮ ਸਟੂਡੈਂਟਸ। ਟੀਚਿੰਗ ਆਫ ਇੰਗਲਿਸ਼ ਕਰ ਰਹੇ ਹਾਂ ਅਸੀਂ। ਜਿਹੜਾ ਇਹ ਸਬਜੈਕਟ ਹੈ ਫੋਰਨ ਲੈਂਗੁਏਜ ਜਾਂ ਸੈਕੰਡ ਲੈਂਗੁਏਜ ਦੇ ਤੌਰ ਤੇ ਸੰਸਾਰ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਇਹ ਕਹਿ ਲਓ ਕਿ ਸਭ ਤੋਂ ਵੱਧ ਜਿਹੜਾ ਇਹ ਸਬਜੈਕਟ ਪੜ੍ਹਾਇਆ ਜਾਂਦਾ ਹੈ। ਇਸ ਨੂੰ ਪੜ੍ਹਾਉਣ ਲਈ ਤੇ ਸਿੱਖਣ ਲਈ ਨਵੀਆਂ ਜਿਹੜੀਆਂ ਅਪਰੋਚਿਸ ਨੇ ਇੰਗਲਿਸ਼ ਲੈਂਗੁਏਜ ਦੇ ਵਿੱਚ ਉਹ ਹੈਗੀਆਂ ਨੇ, ਜਿਨ੍ਹਾਂ ਦੇ ਉੱਤੇ ਬਹੁਤ ਸਾਰੀ ਪ੍ਰੈਕਟਿਸ ਆ ਜਿਹੜੀ ਸਕੂਲਾਂ ਦੇ ਵਿੱਚ ਉਹ ਕਰਵਾਈ ਜਾਂਦੀ ਆ, ਜਾਂ ਟੀਚਰਸ ਦੁਆਰਾ ਜਾਂ ਲਰਨਰ ਦੁਆਰਾ। ਜੇ ਹੁਣ ਅਸੀਂ ਕਹੀਏ ਕਿ ਕੋਈ ਨਵੀਂ ਭਾਸ਼ਾ ਸਿੱਖਣੀ ਆ ਤਾਂ ਉਹਦੇ ਟੂਲਸ ਰਾਹੀਂ ਸਿੱਖੀ ਜਾਂਦੀ ਹੈ। ਟਰੂ ਲੈਂਗੁਏਜ ਲਰਨਿੰਗ ਇਜ਼ ਲਰਨਿੰਗ ਟੂ ਯੂਜ਼ ਟੂਲਸ ਆਫ ਅ ਲੈਂਗੁਏਜ। ਟੂਲਸ ਦੁਆਰਾ ਸਿੱਖੀ ਜਾਂਦੀ ਆ। The tools of the English language are sounds, words and structures or patterns. Structures or patterns of sentences. ਤਾਂ ਇੰਗਲਿਸ਼ ਦੇ ਜਿਹੜੇ ਟੂਲਸ ਨੇ ਉਹ ਸਾਊਂਡਸ ਨੇ, ਵਰਡਸ ਨੇ, ਸਟਰਕਚਰਸ ਨੇ। ਸਟਰਕਚਰ ਔਰ ਪੈਟਰਨਸ ਨੇ। Among these tools of the English language, structures are the most important. ਇਹਨਾਂ ਦੇ ਵਿੱਚ ਸਟਰਕਚਰ ਜਿਹੜੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਨੇ। ਖੋਜਾਂ ਤੋਂ ਵੀ ਇਹ ਸਿੱਧ ਹੋ ਚੁੱਕਿਆ, ਰਿਸਰਚ ਤੋਂ ਸਿੱਧ ਹੋ ਚੁੱਕਿਆ ਕਿ ਜਿਹੜੇ ਨਵੀਂ ਲੈਂਗੁਏਜ ਸਿਖਾਉਣੀ ਆ, ਮਾਸਟਰੀ ਕਿਸੇ ਵੀ ਲੈਂਗੁਏਜ ਦੇ ਉੱਤੇ ਤੁਸੀਂ ਕਰਵਾਉਣੀ ਆ, ਤਾਂ ਸਟਰਕਚਰ ਦੀ ਇੰਪੋਰਟੈਂਸ ਆ ਜਿਹੜੀ ਸਭ ਤੋਂ ਵੱਧ ਹੈ। ਤਾਂ ਇਸ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦੇ ਹੋਏ ਨਵੀਆਂ ਅਪਰੋਚਿਸ ਨੇ ਜਿਹੜੀਆਂ ਉਹ ਬਣੀਆਂ ਨੇ। ਤਾਂ ਸਟਰਕਚਰਲ ਸਿਚੁਏਸ਼ਨਲ ਅਪਰੋਚ ਆ ਜਿਹੜੀ ਸਾਡੀ ਪਹਿਲੀ, ਉਹ ਇਸੇ ਦੇ ਬੇਸ 'ਤੇ ਆ, ਇਸੇ ਪ੍ਰਿੰਸੀਪਲ ਦੇ ਬੇਸ 'ਤੇ ਆ। ਕਿਉਂਕਿ ਅਸੀਂ ਇੰਡੀਅਨ ਸਕੂਲਾਂ ਦੇ ਵਿੱਚ ਜਿਹੜੀ ਇੰਗਲਿਸ਼ ਆ ਉਹ ਸੈਕਿੰਡ ਲੈਂਗੁਏਜ ਦੇ ਤੌਰ 'ਤੇ ਜਾਂ ਫੋਰਨ ਲੈਂਗੁਏਜ ਦੇ ਤੌਰ 'ਤੇ ਸਿਖਾਉਣੀ ਆ। ਤਾਂ ਇਸ ਲਈ ਜਿਹੜੀ ਇਹ ਅਪਰੋਚ ਆ, ਇਸ ਦਾ ਸਾਰੇ ਟੀਚਰਸ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਹੁੰਦੀ ਹੈ, ਡਿਟੇਲ ਸਟੱਡੀ ਇਹਦੀ ਹੋਣੀ ਚਾਹੀਦੀ ਹੈ। ਤਾਂ ਅੱਜ ਇਹੀ ਡਿਸਕਸ ਕਰਾਂਗੇ ਅਸੀਂ। ਸਟਰਕਚਰਲ ਅਪਰੋਚ ਹੁੰਦੀ ਕੀ ਆ, ਵਾਟ ਇਜ਼ ਦਾ ਸਟਰਕਚਰਲ ਅਪਰੋਚ, ਇਹਦੇ ਡਿਫਰੈਂਟ ਜੋ ਵੀ ਆਸਪੈਕਟ ਨੇ ਉਹ ਸਾਰੇ ਅਸੀਂ ਸਟੱਡੀ ਕਰਾਂਗੇ। ਸਭ ਤੋਂ ਪਹਿਲਾਂ ਦਾ ਮੀਨਿੰਗ ਦੇਖਦੇ ਹਾਂ। ਦਾ ਸਟਰਕਚਰਲ ਅਪਰੋਚ ਟੂ ਦਾ ਟੀਚਿੰਗ ਆਫ ਇੰਗਲਿਸ਼ ਇਜ਼ ਅ ਟੈਕਨੀਕ ਬਾਈ ਵਿਚ ਸਟੂਡੈਂਟਸ ਆਰ ਟਾਟ ਟੂ ਮਾਸਟਰ ਦਾ ਪੈਟਰਨਸ ਆਫ ਸੈਂਟੈਂਸਿਸ ਇਨ ਦਾ ਵਰਡਸ ਆਫ ਮੈਨਨ ਐਂਡ ਪਟੇਲ। ਇਹਨਾਂ ਦੀ ਡੈਫੀਨੇਸ਼ਨ ਦਿੱਤੀ ਹੋਈ ਆ। ਜੇ ਹੁਣ ਆਉਂਦਾ ਤੁਹਾਨੂੰ ਕੁਐਸਚਨ ਡਿਫਾਈਨ ਸਟਰਕਚਰਲ ਸਿਚੁਏਸ਼ਨਲ ਅਪਰੋਚ, ਤਾਂ ਡੈਫੀਨੇਸ਼ਨ ਦੇ ਸਕਦੇ ਹੋ ਤੁਸੀਂ। The structural approach is based on the belief that in the learning of a foreign language, mastery of structure is more important than the acquisition of vocabulary. Vocabulary ਗ੍ਰਹਿਣ ਕਰਨ ਤੋਂ ਜ਼ਿਆਦਾ ਕਿਤੇ ਜ਼ਰੂਰੀ ਆ ਸਟਰਕਚਰ ਸਿੱਖਣਾ। This approach implies techniques of the direct method of teaching, but the use of translation is not wholly discarded. ਹੁਣ ਇਹ ਡਾਇਰੈਕਟ ਮੈਥਡ ਨੂੰ ਐਡਵੋਕੇਟ ਕਰਦੇ ਨੇ ਜਿਹੜੀ ਇਹ ਅਪਰੋਚ ਆ, ਪਰ ਜਿਹੜਾ ਟਰਾਂਸਲੇਸ਼ਨ ਮੈਥਡ ਆ ਉਸ ਨੂੰ ਵੀ ਪੂਰੀ ਤਰ੍ਹਾਂ ਨਕਾਰਿਆ ਨਹੀਂ ਗਿਆ ਇਸ ਦੇ ਵਿੱਚ। ਟੀਚਿੰਗ ਇਜ਼ ਡਨ ਇਨ ਸਿਚੁਏਸ਼ਨਾਂ ਨੂੰ ਸਾਹਮਣੇ ਰੱਖ ਕੇ ਜਿਹੜੀ ਟੀਚਿੰਗ ਕਰਵਾਈ ਜਾਵੇ। ਸਪੀਚ ਇਜ਼ ਮੇਨਲੀ ਸਟ੍ਰੈਸਡ ਬਟ ਰੀਡਿੰਗ ਐਂਡ ਰਾਈਟਿੰਗ ਆਰ ਨਾਟ ਨੈਗਲੈਕਟਡ। ਤਾਂ ਹੁਣ ਇੱਥੇ ਸਪੀਚ ਆ ਜਿਹੜੀ ਉਹਨੂੰ ਮੇਨ ਸਟ੍ਰੈਸ ਦਿੱਤੀ ਗਈ ਆ, ਪਰ ਰਾਈਟਿੰਗ ਤੇ ਜਿਹੜੀ ਰੀਡਿੰਗ ਆ ਉਸ ਨੂੰ ਵੀ ਅੱਖੋਂ ਓਹਲੇ ਨਹੀਂ ਕਰਨਾ ਚਾਹੀਦਾ। ਕਹਿੰਦੇ ਦਾ ਮਾਡਰਨ ਐਕਸਪਰਟਸ ਇਨ ਟੀਚਿੰਗ ਇੰਗਲਿਸ਼ ਐਜ਼ ਅ ਫੋਰਨ ਔਰ ਸੈਕਿੰਡ ਲੈਂਗੁਏਜ ਬਿਲੀਵ ਦੈਟ ਇੰਗਲਿਸ਼ ਹੈਜ਼ ਅਬਾਊਟ 275 ਬੇਸਿਕ ਪੈਟਰਨਸ। ਤਾਂ ਹੁਣ ਕਿੰਨੇ ਪੈਟਰਨ ਨੇ? ਅਬਾਊਟ 275, the mastery of which would give the learner an effective control over the English language. The 275 basic structural patterns are carefully selected and suitably graded and conveniently spread over the period of 3 years. During this period, the learner is expected to gain control over the spoken and written language as he tries to master the basic patterns of sentences. The structural method insists that to have a practical command of English, we should know how the word order, the structural words and the word forms are
employed to construct sentences or meaningful patterns of expression. वर्ड्स इकट्ठे करते हैं ਅਸੀਂ वर्ड्स ਨੂੰ ਕਿਹੜੇ ਢੰਗ ਨਾਲ ਅਸੀਂ ਜੋੜੀਏ, ਕਿਹੜੇ ਪੈਟਰਨ 'ਚ ਜੋੜੀਏ ਕਿ ਮੀਨਿੰਗ ਉਹਨਾਂ ਦਾ ਨਿਕਲੇ, ਤਾਂ ਅਸੀਂ ਆਪਣੇ ਵਿਚਾਰ ਨੇ ਜਿਹੜੇ ਦੂਜੇ ਸਾਹਮਣੇ ਰੱਖ ਸਕੀਏ. ਇਟ ਆਲਸੋ ਇਨਸਿਸਟ ਔਨ ਗ੍ਰੇਡਡ ਸਟਰਕਚਰਸ. ਫॉर एग्जाम्पल द सिंपल स्ट्रक्चर्स मस्ट प्रोसीड द डिफिकल्ट वंस. पहला सिंपल ਜਿਹੜੇ सेंटेंस ने, फिर डिफिकल्ट ने. वाइल टीचिंग स्ट्रक्चर्स थ्रू द दिस मैथड प्राइमरली orally, the students hear the new speech unit from the teacher, recognize it as a series of meaningful sounds and understand it. ਤਾਂ ਇਹ ਸੀਗੀ ਸਟਰਕਚਰਲ ਅਪਰੋਚ ਕੀ ਹੁੰਦੀ ਆ. ਹੁਣ ਇਹ ਦੇਖਣਾ ਕਿ ਇਹ ਅਪਰੋਚ ਆ ਜਾਂ ਮੈਥਡ ਆ. ਦ ਸਟਰਕਚਰਲ ਅਪਰੋਚ ਇਜ਼ ਨਾਟ ਅ ਮੈਥਡ. ਇਹ ਮੈਥਡ ਨਹੀਂ ਹੈਗਾ ਇਨ ਦ ਸਟ੍ਰਿਕਟ ਸੈਂਸ ਆਫ ਦ ਟਰਮ. ਇਟ ਇਜ਼ ਐਨ ਅਪਰੋਚ, ਅ ਟੈਕਨੀਕ, ਅ ਡਿਵਾਈਸ which can be used to put into practice any method successfully. It is a way to teach English by using any of traditional methods, grammar, translation, or direct method, or any other. In the words of an expert, so what we mean by the structural approach to English is teaching the learner certain selected structures in a certain order. It would not be correct to call the structural approach a method of teaching. It is not a method, it is an approach. Methodology is concerned with the presentation of the selected and graded material. It is not proper and correct to call the structural approach a method of teaching. It is an approach. Any method can be used with it. ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਇਹ ਅਪਰੋਚ ਆ, ਮੈਥਡ ਨਹੀਂ ਹੈਗਾ. ਬਹੁਤ ਸਾਰੇ ਮੈਥਡ ਇਸ ਅਪਰੋਚ ਰਾਹੀਂ ਜਿਹੜੇ ਨੇ ਉਹ ਅਪਣਾਏ ਜਾ ਸਕਦੇ ਨੇ. ਇਸ ਸਿਚੁਏਸ਼ਨਲ ਅਪਰੋਚ, ਇਸ ਨੂੰ ਸਿਚੁਏਸ਼ਨਲ ਅਪਰੋਚ ਵੀ ਕਿਹਾ ਜਾਂਦਾ ਹੈ. The structural approach is in fact the situational approach to language teaching. It is based upon the assumption that the language can best be learned when its need is felt in a situation. ਕਿਸੇ ਵੀ ਸਿਚੁਏਸ਼ਨ 'ਚ ਲੈਂਗੁਏਜ ਦੀ ਨੀਡ ਪੈਂਦੀ ਹੈ ਤਾਂ ਉੱਥੇ ਇਹ ਵਧੀਆ ਢੰਗ ਨਾਲ ਵਰਤੀ ਜਾ ਸਕਦੀ ਹੈ. ਹੁਣ ਸਪੋਜ਼ ਕਰੋ ਅਸੀਂ ਕਿਸੇ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਸਾਨੂੰ ਜ਼ਰੂਰਤ ਪੈਂਦੀ ਆ, ਸਾਡੇ ਕੋਲ ਕੋਈ ਹੱਲ ਹੀ ਨਹੀਂ ਹੁੰਦਾ, ਸਾਨੂੰ ਬੋਲਣੀ ਪੈਂਦੀ ਆ. ਅਸੀਂ ਚਾਹੇ ਕਹੀ ਜਿਹੀ ਵੀ ਬੋਲੀਏ ਪਰ ਅਸੀਂ ਬੋਲਦੇ ਆ. ਤਾਂ ਇਹ ਸਿਚੁਏਸ਼ਨ 'ਤੇ ਡਿਪੈਂਡ ਕਰਦਾ. ਇਟ ਇਜ਼ ਦਸ ਦੈਟ ਅ ਕੰਕਰੀਟ ਰਿਲੇਸ਼ਨਸ਼ਿਪ ਬਿਟਵੀਨ ਐਕਸਪ੍ਰੈਸ਼ਨ and content can be established. This is essential in language learning. The structural approach makes use situations in which meaning finds its best expression. This is so because language is best learned through practice in real situations, because of close relation that exists between experience and expression. The theory is that each structure must be presented in meaningful situations. Appropriate situations can be created by use of objects in or outside in the class, by meaningful gestures and actions, by use of pictures and blackboard drawings. Every structure must be encountered and practiced in a situation. ਹੁਣ ਇਹਦੇ objectives ਕੀ ਨੇ, ਕਿਉਂ ਇਹ अपनाना चाहिए. To lay the foundation of English by establishing through drill and repetition about 275 graded structures. To enable the children to attain mastery over an essential vocabulary of about 3000 root words for active use. To correlate the teaching of grammar and composition with the reading lessons. Next है to teach the 4 fundamental skills: understanding, speaking, reading, writing in the order named. Understanding means listening, reading, listening, understanding ਇੱਕੋ ਹੀ ਚੀਜ਼ ਹੈ. Next है to lay proper emphasis on the oral approach, activity method,
and condemnation of formal grammar for its own sake. It is essential that structures are drilled properly and repeated in meaningful context. The sentence patterns must be practiced in illustrative sentences drawn from students' own experience and activities. To ensure better results, the teacher should insist on more and more correctness in each repetition. Procedure that may be followed in the structural approach is follows: revision of the previous structure, presentation of the new structure, creating situations to teach the structure, individual or group drill work, use of substitution tables, enhancing vocabulary, model reading or of the lesson by the teacher, silent reading by the students, comprehension questions, loud reading by the students, composition work, assignment। ਤਾਂ ਇਹ ਪ੍ਰੋਸੀਜਰ ਆ ਇਸ ਅਪਰੋਚ ਦਾ। ਕਿਹੜੇ ਕਿਹੜੇ ਪ੍ਰਿੰਸੀਪਲ ਇਹਦੇ ਪਿੱਛੇ ਕੰਮ ਕਰਦੇ ਨੇ? ਨੰਬਰ 1 ਤੇ ਹੈਗਾ ਇੰਪੋਰਟੈਂਸ ਆਫ ਫਾਰਮਿੰਗ ਲੈਂਗੁਏਜ ਹੈਬਿਟਸ। ਲੈਂਗੁਏਜ ਦੀ ਹੈਬਿਟ ਪੈ ਜਾਂਦੀ ਆ। ਲੈਂਗੁਏਜ ਦੀ ਹੈਬਿਟ ਬਣਾਉਣ ਵਾਲਾ ਪ੍ਰਿੰਸੀਪਲ ਇਹਦੇ ਪਿੱਛੇ ਕੰਮ ਕਰਦਾ ਏ। ਜਦੋਂ ਅਸੀਂ ਕਿਸੇ ਹਰੇਕ ਸਿਚੁਏਸ਼ਨ ਦੇ ਵਿੱਚ ਅਸੀਂ ਉਸ ਲੈਂਗੁਏਜ ਨੂੰ ਰਿਪਲੇਸ ਕਰਦੇ ਹਾਂ ਤਾਂ ਸਾਨੂੰ ਕੀ ਆ, ਇਹਦੀ ਹੈਬਿਟ ਪੈ ਜਾਂਦੀ ਆ, ਹੈਬਿਟ ਬਣ ਜਾਂਦੀ ਆ। ਨੈਕਸਟ ਹੈ ਇੰਪੋਰਟੈਂਸ ਆਫ ਸਪੀਚ। ਸਾਨੂੰ ਪਤਾ ਲੱਗ ਜਾਂਦਾ ਸਿਚੁਏਸ਼ਨਸ ਦੇ ਹਿਸਾਬ ਨਾਲ ਕਿ ਸਪੀਚ ਦੀ ਇੰਪੋਰਟੈਂਸ ਕਿੰਨੀ ਆ, ਕਿਉਂਕਿ ਇਹ ਜਿਹੜੀ ਇਹਦੀ ਇਫੈਕਟਿਵ ਯੂਜ਼ ਆ ਉਹ ਸਪੀਚ ਦੇ ਬੇਸ 'ਤੇ ਆ। ਤਾਂ ਸਪੀਚ ਦੇ ਬੇਸ 'ਤੇ ਹੀ ਅਸੀਂ ਇਸ ਦੀ ਇੰਪੋਰਟੈਂਸ ਸਮਝ ਸਕਦੇ ਹਾਂ। ਨੈਕਸਟ ਹੈ ਇੰਪੋਰਟੈਂਸ ਆਫ ਪਿਊਪਲਸ ਐਕਟੀਵਿਟੀ। ਪਿਊਪਲ ਜਿਹੜੇ ਵਿਦਿਆਰਥੀ ਹੁੰਦੇ ਨੇ ਉਹਨਾਂ ਨੂੰ ਆਪਣੀ ਐਕਟੀਵਿਟੀਜ਼ ਜੋ ਵੀ ਕਰਦੇ ਨੇ, ਜੋ ਵੀ ਉਹ ਕਨਵਰਸੇਸ਼ਨ ਕਰਦੇ ਨੇ, ਉਹ ਉਹਨਾਂ ਦੀ ਮਹੱਤਤਾ ਪਤਾ ਲੱਗ ਜਾਂਦੀ ਆ, ਕਿਉਂਕਿ ਕਰੈਕਸ਼ਨ ਵਰਕ ਹੁੰਦਾ ਏ, ਉਸ ਤੋਂ ਬਾਅਦ ਫਿਰ ਰੈਪੀਟੇਸ਼ਨ ਹੁੰਦੀ ਆ, ਇਸ ਤਰ੍ਹਾਂ ਨਾਲ। ਫਿਰ ਹੈਗਾ ਦਾ ਪ੍ਰਿੰਸੀਪਲ ਆਫ ਓਰਲ ਵਰਕ। ਓਰਲ ਵਰਕ ਇਜ਼ ਸ਼ੀਟ ਐਂਕਰ ਆਫ ਦਾ ਸਟਰਕਚਰਲ ਅਪਰੋਚ। Oral work is the basis of all the rest are built up from it. Oral work ਤੋਂ ਹੀ ਸਾਰੇ ਜਿਹੜੇ ਅੱਗੇ ਬਣਦੇ ਨੇ। Through speech, the pupil learns to make a direct connection between the English words, phrases, and the object, action or idea it bears. He learns the habit of using words in correct sentence pattern. And he can learn this in no other way. The whole approach is based on principle that language is learned through use, and that the use of it is almost always accompanied by activity or some kind. ਤਾਂ ਸਾਰਾ ਨਿਚੋੜ ਇਹੀ ਆ ਕਿ ਲੈਂਗੁਏਜ ਆ ਜਿਹੜੀ ਉਹ ਯੂਜ਼ ਕਰੇ ਤੋਂ ਹੀ ਸਿੱਖੀ ਜਾ ਸਕਦੀ ਆ, ਵਰਤੇ ਤੋਂ ਸਿੱਖੀ ਜਾ ਸਕਦੀ ਆ। ਮੇਨ ਫੀਚਰਸ ਕੀ ਨੇ ਇਸ ਅਪਰੋਚ ਦੇ? ਵਰਡ ਆਰਡਰ ਆ ਇੱਕ ਤਾਂ। ਵਰਡ ਆਰਡਰ ਔਰ ਦ ਪੈਟਰਨਸ ਆਫ ਫਾਰਮ is very important in English language. Each word in a certain arrangement has a fixed place which cannot be changed. ਜੇ ਅਸੀਂ ਚੇਂਜ ਕਰਦੇ ਆ ਸੈਟ ਆਫ ਅਰੇਂਜਮੈਂਟ ਆ ਜਿਹੜਾ ਵਰਡਸ ਦਾ, ਉਹ ਮੀਨਿੰਗ ਹੀ ਚੇਂਜ ਹੋ ਜਾਂਦਾ ਹੈ। ਜਿਵੇਂ ਸਾਡੇ ਕੋਲ ਐਗਜ਼ਾਮਪਲਸ ਦਿੱਤੀਆਂ ਹੋਈਆਂ ਨੇ। ਫਸਟ ਤੇ ਜਿਵੇਂ ਇੱਕ ਐਗਜ਼ਾਮਪਲ ਆ, ਗੋਪੀ ਕਿਲਡ ਆ ਸਨੇਕ, ਤਾਂ ਇਹਦਾ ਮੀਨਿੰਗ ਹੋਰ ਆ। ਆ ਸਨੇਕ ਕਿਲਡ ਗੋਪੀ, ਇਹਦਾ ਮੀਨਿੰਗ ਹੋਰ ਆ। ਤਾਂ ਅਸੀਂ ਵਰਡਸ ਨੂੰ ਚੇਂਜ ਕਰਾਂਗੇ ਤਾਂ ਮੀਨਿੰਗ ਚੇਂਜ ਹੋ ਜਾਂਦਾ ਹੈ। ਨੈਕਸਟ ਹੈ ਦ ਪ੍ਰੈਜੈਂਸ ਆਫ ਫੰਕਸ਼ਨ ਵਰਡਸ। ਫੰਕਸ਼ਨ ਵਰਡਸ ਨੇ ਜਿਹੜੇ, ਉਹਨਾਂ ਦੀ ਪ੍ਰੈਜੈਂਸ ਇਸ ਦਾ ਫੀਚਰ ਆ। ਫੰਕਸ਼ਨ ਵਰਡਸ ਨੂੰ ਸਟਰਕਚਰਲ ਵਰਡਸ ਬੋਲਿਆ ਜਾਂਦਾ ਹੈ। ਦੇ ਫੰਕਸ਼ਨ ਐਜ਼ ਦਾ ਸਟਰਕਚਰਲ ਲਿੰਕਸ। ਇਸ ਦੀ ਤਰ੍ਹਾਂ ਹੀ ਉਹ ਕੰਮ ਕਰਦੇ ਨੇ, ਤਾਂ ਮੋਡੀਫਾਈ ਕਰ ਦਿੰਦੇ ਨੇ ਮੀਨਿੰਗ ਨੂੰ। ਇਹ ਐਗਜ਼ਾਮਪਲਾਂ ਨੇ ਜਿਹੜੀਆਂ ਇਸ ਲਈ ਅਸੀਂ ਵਰਤ ਸਕਦੇ ਹਾਂ। ਨੈਕਸਟ ਹੈ
ਇਹਦੇ ਵਿੱਚ ਕੁਛ ਇੰਪੋਰਟੈਂਟ ਫੰਕਸ਼ਨਲ ਵਰਡਸ ਨੇ ਜਿਹੜੇ ਉਹ ਦਿੱਤੇ ਹੋਏ ਨੇ। ਦਾ ਪ੍ਰੋਨਾਊਂਸ ਸੱਚ ਐਜ ਵੀ, ਹੀ, ਸ਼ੀ, ਇਹ ਸਾਰੇ ਦਿੱਤੇ ਹੋਏ ਨੇ ਐਗਜ਼ਾਮਪਲ ਦੇ ਤੌਰ ਤੇ, ਇਹ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈਗਾ ਦਾ ਯੂਜ਼ ਆਫ ਫਿਊ ਇਨਫਲੈਕਸ਼ਨਸ। ਇਹਦੀ ਅਗਲੀ ਕਰੈਕਟਰਿਸਟਿਕ ਆ that the English language makes use of small number of inflections as compared to other languages। ਤਾਂ ਇਹਦੇ ਵਿੱਚ ਕਿਹੜੇ ਕਿਹੜੇ ਨੇ? ਵਰਬ ਦੇ ਵਿੱਚ ਕੁਝ ਹੋਰ ਵਰਤਿਆ ਜਾਂਦਾ ਹੈ, ਨਾਊਨ ਦੇ ਵਿੱਚ ਕੁਝ ਹੋਰ, ਐਡਜੈਕਟਿਵ ਦੇ ਵਿੱਚ ਕੁਝ ਹੋਰ ਪੈਟਰਨ ਚੱਲਦਾ ਹੈ। ਇਹਨਾਂ ਨੂੰ ਦੇਖ ਸਕਦੇ ਹੋ ਤੁਸੀਂ। ਨੈਕਸਟ ਹੈਗਾ ਸਿਲੈਕਸ਼ਨ ਐਂਡ ਗ੍ਰੇਡਿੰਗ। The word structure in the context of language is sometimes used as synonym of grammar or for pattern. It refers to the system of sounds, words, forms, word arrangements of a language। ਤਾਂ ਇਹ ਸਾਨੂੰ ਜਿਹੜਾ ਸਿਸਟਮ ਆ ਉਹ ਸਾਊਂਡਸ ਦਾ, ਵਰਡਸ ਦਾ ਪੈਟਰਨ ਆ। टाइप्स ऑफ स्ट्रक्चर्स एंड पैटर्न। स्ट्रक्चर ते ग्रेडिंग करांगे असीं। पहला टाइप्स ऑफ स्ट्रक्चर्स ने, इहदे विच पहला हैगा सेंटेंस पैटर्न, फ्रेज पैटर्न, फॉर्मूलाज, ईडियम्स। अगे इन्हां दियां कुछ उदाहरणां दित्तियां होईयां ने। अ फ्यू एग्जांपल्स ऑफ सेंटेंस पैटर्नस, ये उदाहरणां दित्तियां होईयां ने। उदाहरण तुसीं दे सकदे हो। 4 तरह ਦਾ ਜਿਹੜਾ ਇਹ ਹੁੰਦੇ ਨੇ। ਫਿਰ ਹੈਗਾ ਸਿਲੈਕਸ਼ਨ ਆਫ ਸਟਰਕਚਰ। ਕਿਵੇਂ ਸਿਲੈਕਸ਼ਨ ਜਿਹੜੀ ਆ, ਇਫੈਕਟਿਵ ਟੀਚਿੰਗ ਡਿਮਾਂਡਸ ਕੇਅਰਫੁਲ ਸਿਲੈਕਸ਼ਨ ਆਫ ਸਟਰਕਚਰ ਦੀ ਸਿਲੈਕਸ਼ਨ ਕਰਨੀ ਆ ਉਹ ਬੜੇ ਧਿਆਨ ਨਾਲ। ਇਨ ਆਰਡਰ ਟੂ ਡੂ ਸੋ ਦ ਫੋਲੋਇੰਗ ਕ੍ਰਾਈਟੀਰੀਆ ਸ਼ੁੱਡ ਬੀ ਕੈਪਟ ਇਨ ਮਾਈਂਡ। ਕੀ ਕ੍ਰਾਈਟੀਰੀਆ ਰੱਖਣਾ ਚਾਹੀਦਾ? ਰੇਂਜ ਆਫ ਯੂਜ਼ਫੁਲਨੈਸ, ਕਿੰਨੀ ਯੂਜ਼ਫੁਲਨੈਸ ਆ ਉਸ ਚੀਜ਼ ਦੀ ਜੋ ਵੀ ਅਸੀਂ ਸਟਰਕਚਰ ਚੁਣ ਰਹੇ ਹਾਂ। ਸਿੰਪਲਿਸਿਟੀ, ਟੀਚੇਬਿਲਿਟੀ, ਪੜ੍ਹਾਉਣ ਯੋਗ ਹੋਣਾ ਚਾਹੀਦਾ ਹੈ, ਪ੍ਰੋਡਕਟਿਵਿਟੀ। ਤਾਂ ਇਹ ਸੀਗੇ ਜਿਹੜੇ ਡਿਮਾਂਡ। ਫਿਰ ਅੱਗੇ ਹੈਗੀ ਗ੍ਰੇਡੇਸ਼ਨ ਆਫ ਸਟਰਕਚਰਸ। ਗ੍ਰੇਡੇਸ਼ਨ ਕਿਵੇਂ ਕਰਨੀ ਹੈ ਸਟਰਕਚਰ ਦੀ? 275 ਸਟਰਕਚਰਲ ਪੁਆਇੰਟਸ ਨੇ, ਉਹਨਾਂ ਨੂੰ ਸਾਰਿਆਂ ਨੂੰ ਗ੍ਰੇਡਡ ਹੋਏ ਹੋਏ ਨੇ। ਤਾਂ ਉਹਨਾਂ ਨੂੰ ਕਿਵੇਂ ਯੂਜ਼ ਕਰਨਾ? 2 ਪਾਰਟਸ ਦੇ ਵਿੱਚ 2 ਪਾਰਟ ਪੈਟਰਨ, ਜਿਵੇਂ ਆਈ ਲਾਫਡ, ਸ਼ੀ ਪਲੇਡ, ਦ ਬॉय ਰੈਨ ਅਵੇ। ਸਿੰਪਲ 3 ਪਾਰਟ ਪੈਟਰਨ, ਜਿਵੇਂ ਸਬਜੈਕਟ, ਵਰਬ, ਆਬਜੈਕਟ। ਸਿੰਪਲ 4 ਪਾਰਟ ਪੈਟਰਨ, the negative form about the pattern, question form based on the above pattern, question, 2 words, 3 words, 4 words, negative questions, questions beginning with an asking words, command or request, इस तरह के words, using there or it in beginning, इस तरह के word। ਹੁਣ ਇਹਦੀ ਪ੍ਰੈਕਟਿਸ ਕਿਵੇਂ ਕਰਵਾ ਸਕਦੇ ਹਾਂ ਅਸੀਂ? ਟੈਕਨੀਕ ਕੀ ਨੇ ਟੀਚਿੰਗ ਦੀਆਂ, ਇਸ ਅਪਰੋਚ ਨੂੰ ਕਿਵੇਂ ਟੀਚ ਕਰ ਸਕਦੇ ਹਾਂ ਅਸੀਂ, ਕਿਵੇਂ ਅਪਣਾ ਸਕਦੇ ਹਾਂ? ਓਰਲ ਵਰਕ ਸਟਾਰਟ ਕਰਕੇ ਜਿਹੜਾ ਓਰਲ ਵਰਕ ਆ ਉਹ ਕਰਵਾਈਏ ਅਸੀਂ। ਜਿਵੇਂ ਇੱਥੇ ਉਦਾਹਰਨ ਦਿੱਤੀ ਹੋਈ ਆ, ਇੱਕ ਡਾਇਲੋਗ ਦਿੱਤਾ ਹੋਇਆ ਟੀਚਰ ਤੇ ਸਟੂਡੈਂਟਸ ਦੇ ਵਿੱਚ। ਤਾਂ ਇਸ ਤਰ੍ਹਾਂ ਦਾ ਜਿਹੜਾ ਥੋੜ੍ਹੀ ਬਹੁਤ ਡਾਇਲੋਗ ਅਸੀਂ ਕਲਾਸ ਦੇ ਵਿੱਚ ਵਰਤ ਸਕਦੇ ਹਾਂ, ਛੋਟੀਆਂ ਕਲਾਸਾਂ ਦੇ ਵਿੱਚ। ਫਿਰ ਹੈ ਯੂਜ਼ ਆਫ ਸਿਚੁਏਸ਼ਨਸ। ਕੋਈ ਵੀ ਸਿਚੁਏਸ਼ਨ ਦੇ ਕੇ ਅਸੀਂ ਬੱਚਿਆਂ ਨੂੰ ਉਹ ਜਿਹੜਾ ਅਸੀਂ ਕਹਿ ਸਕਦੇ ਹਾਂ, ਜਿਵੇਂ ਤੁਹਾਡੇ ਲਿਖਿਆ ਹੋਇਆ ਪਿਕਚਰ, ਚਾਰਟ, ਬਲੈਕ ਬੋਰਡ, ਡਰਾਇੰਗ ਆਦਿ ਦੀ ਸਹਾਇਤਾ ਨਾਲ ਜਿਹੜਾ ਉਹ ਇੱਕ
ਸਿਚੁਏਸ਼ਨ ਦਿੱਤੀ ਜਾ ਸਕਦੀ ਆ। ਸਬਸਟੀਟਿਊਸ਼ਨ ਟੇਬਲਸ ਦੇ ਕੇ ਵੀ ਅਸੀਂ ਜਿਹੜਾ ਇਹ ਮੈਥਡ ਅਸੀਂ ਕਲਾਸ ਦੇ ਵਿੱਚ ਅਪਣਾ ਸਕਦੇ ਹਾਂ। ਇੱਥੇ ਉਦਾਹਰਨ ਦਿੱਤੀ ਹੋਈ ਆ। ਕਿਸੇ ਵੀ ਇੱਕ ਉਦਾਹਰਨ ਨੂੰ ਲੈ ਕੇ ਅਸੀਂ ਜਿਵੇਂ ਇੱਕ ਨੂੰ 20 ਸੈਂਟੈਂਸ ਬਣਾਉਣੇ, ਇੱਕ ਦੀ ਹੈਲਪ ਨਾਲ, ਇੱਕ ਪੈਟਰਨ ਦੀ ਹੈਲਪ ਨਾਲ 5 ਸੈਂਟੈਂਸ ਬਣਾਉਣੇ, ਇਸ ਤਰ੍ਹਾਂ ਨਾਲ ਅਸੀਂ ਜਿਹੜਾ ਕੰਮ ਆ ਉਹ ਦੇ ਸਕਦੇ ਹਾਂ। ਮੈਰਿਟਸ ਕੀ ਨੇ ਇਸ ਅਪਰੋਚ ਦੀਆਂ, ਕੀ ਲਾਭ ਨੇ? ਨੰਬਰ 1 ਤੇ ਲਾਭ ਹੈਗਾ ਇਹਦਾ ਮੈਰਿਟਸ ਦੇ ਵਿੱਚ, ਲੈਂਗੁਏਜ ਆਈਟਮ ਆਰ ਕੇਅਰਫੁਲੀ ਸਿਲੈਕਟਡ ਐਂਡ ਗ੍ਰੇਡਡ ਬਿਫੋਰ ਦੇ ਆਰ ਟਾਟ। ਨਥਿੰਗ ਇਜ਼ ਲੈਫਟ ਟੂ ਚਾਂਸ ਐਜ਼ ਹੈਪਸਡ presentation. Careful selection of gradation of language material by experts is a boon for the textbook writer. The readers are written according to this approach. In such readers, vocabulary items and structures are introduced at regular intervals. Speech is emphasized. ਅੱਗੇ ਹੈਗਾ English is taught in well conceived situations. Pupils activity is emphasized. ਇਸ ਤਰ੍ਹਾਂ ਦੇ ਲਾਭ ਨੇ ਇਹਦੇ, ਮੈਰਿਟਸ ਨੇ ਇਹਦੀਆਂ। ਲਿਮਿਟੇਸ਼ਨਸ ਵੀ ਨੇ ਕੁਛ ਇਹਦੀਆਂ। ਲਿਮਟਿਡ ਐਪਲੀਕੇਸ਼ਨਸ ਨੇ ਕਿਉਂਕਿ ਇਹ ਜਿਹੜੀ ਹਰੇਕ ਸਥਿਤੀ ਦੇ ਵਿੱਚ ਨਹੀਂ ਵਰਤੀਆਂ ਜਾ ਸਕਦੀਆਂ। ਅਰਲੀ ਸਟੇਜ ਦੇ ਵਿੱਚ ਇਸ ਤਰ੍ਹਾਂ ਦੀ ਟੀਚਿੰਗ ਹੋ ਸਕਦੀ ਆ। ਫਿਰ ਹੈਗਾ ਸਟਰਕਚਰਲ ਅਪਰੋਚ, ਓਵਰ ਐਮਫਸਾਈਜ਼ਡ ਓਰਲ ਵਰਕ ਐਂਡ ਸਪੀਚ ਮੈਨੀਪੂਲੇਟੇਸ਼ਨ। ਜਿਹੜੀ ਸਪੀਚ ਨੂੰ ਇਹ ਵਿਗਾੜ ਕੇ ਦੱਸਦੀ ਆ, ਓਰਲ ਵਰਕ 'ਤੇ ਜ਼ਿਆਦਾ ਮਹੱਤਵ ਦਿੰਦੀ ਆ। ਬਲਾਈਂਡ ਰੈਪੀਟੀਸ਼ਨ ਆ ਜਿਹੜਾ ਉਹ ਕੀਤਾ ਜਾਂਦਾ ਸਟਰਕਚਰਲ ਆਈਟਮਸ ਦੇ ਉੱਤੇ, ਤਾਂ ਕਿ ਕਿਉਂਕਿ ਲੈਂਗੁਏਜ ਦੇ ਵਿੱਚ ਹੋਰ ਵੀ ਆਸਪੈਕਟ ਨੇ। ਦਿਸ ਅਪਰੋਚ ਇਗਨੋਰਸ ਰੀਡਿੰਗ ਐਂਡ ਰਾਈਟਿੰਗ, ਵੈਰੀ ਵੈਰੀ ਇੰਪੋਰਟੈਂਟ। ਰੀਡਿੰਗ ਤੇ ਰਾਈਟਿੰਗ ਨੂੰ ਇਗਨੋਰ ਕਰਦੀ ਆ। This approach fails to exploit children's mother tongue. Next ਹੈਗਾ the proper working out of structure approach requires efficient teachers. Efficient teachers ਦੀ ਘਾਟ ਆ ਇਸ ਨੂੰ ਸਮਝਣ ਲਈ। ਅੱਜ ਦੀ ਵੀਡੀਓ ਦੇ ਵਿੱਚ ਇਹੀ, ਫਿਰ ਮਿਲਦੇ ਆ ਨੈਕਸਟ ਟੌਪਿਕ ਦੇ ਨਾਲ। ਓਕੇ।